ਹੁਣ ਮੈਂ ਖੈੜਾ ਲਾਚਾਰ ਹੋ ਚੁੱਕੀ ਹਾਂ ਤੇ ਫਿਰ ਮੈਂ ਕਿਸੇ ਦੇ ਬੰਦਗੀ ਤੇ ਜਾਂਦੀ ਸੀ ਕਿਤੇ ਉਸੇ ਕਿੜੀ ਨੂੰ ਸੁਨਿਆ ਕੱਲਾ ਏ ਭੈਣ ਦੇ ਆ ਘਰ ਉਹ ਭੈਣ ਨੂੰ ਫਿਰ ਮੰਮੀ ਡੈਡੀ ਨੂੰ ਫੋਨ ਕੀਤਾ ਉਹਨੇ ਕਿਹਾ ਤੁਸੀਂ ਨਾ ਮੇਰੀ ਛੋਟੀ ਭੈਣ ਨੂੰ ਲੈ ਜਾਓ ਉਹਦੇ ਤਾਂ ਬੁਰੀ ਹੀ ਹਾਲਤ ਏ ਫਿਰ ਮੇਰੇ ਮੰਮੀ ਡੈਡੀ ਆਏ ਮੇਰੀ ਹਾਲਤ ਵੇਖ ਕੇ ਵੀ ਇੰਨੀ ਡਾਉਣੇ ਤੁਰਨੋ ਵੀ ਮੁਸ਼ਕਲ ਹੋ ਜਾ ਰਹੀ ਏ ਤੇ ਕੁਛ ਦਿਨ ਕੱਢੇਗੀ ਸਾਡਾ ਜਾਮਰ ਕੇ ਥਾੜ ਵਿਆਹ ਹੋਇਆ ਹੈ ਕਿੰਨੇ ਨੰਬਰ ਪ੍ਰਪਤੀ ਕ੍ਰਿਸ਼ਨ ਸਿੰਘ ਦੇ ਨਾਲ ਹੋਇਆ ਹੈ ਵਿਆਹ ਹੋਏ ਨੂੰ 3.5 ਸਾਲ ਹੋ ਚੁੱਕੇ ਨੇ ਇੱਕ ਲੜਕਾ ਵੀ ਹੈ ਲੜਕਾ 2 ਸਾਲ ਦਾ ਹੈ ਮੇਰਾ ਪਤੀ ਮੇਰੇ ਨਾਲ ਗੈਰ ਸੰਬੰਧ ਬਣਾਉਂਦਾ ਰਿਹਾ ਹੈ ਔਰ ਜ਼ਬਰਦਸਤੀਆਂ ਕਰਦਾ ਰਿਹਾ ਹੈ ਬਲਾਤਕਾਰ ਵਾਲੀਆਂ ਹਰਕਤਾਂ ਵੀ ਕਰਦਾ ਰਿਹਾ ਮੇਰੇ ਨਾਲ ਕੁੱਟਮਾਰ ਵੀ ਕਰਦਾ ਸੀ ਮੈਨੂੰ ਬਹੁਤ ਜ਼ਿਆਦਾ ਮੈਨੂੰ ਮਿਹਣੇ ਤਾਨੇ ਵੀ ਦਿੰਦਾ ਹੁੰਦਾ ਸੀ ਔਰ ਮੈਂ ਇਹ ਗੱਲ ਸਾਰੀ ਆਪਦੀ ਸੱਸ ਔਰ ਨਨਾਣ ਨੂੰ ਵੀ ਦੱਸੀ ਉਹ ਵੀ ਮੇਰੇ ਖਿਲਾਫ਼ ਹੋ ਗਈਆਂ ਅੱਗੋਂ ਕਹਿਣ ਲੱਗ ਪਈ ਤੂੰ ਮੇਰਾ ਪੁੱਤਰ ਪੂਰਾ ਕਰਕੇ ਦੇਂਗੀ ਤੇਰੇ ਵਰਗੀਆਂ 36 ਸਾਨੂੰ ਮਿਲ ਜਾਣੀਆਂ ਨੇ ਪਰ ਮੈਨੂੰ ਪੁੱਤਰ ਨਹੀਂ ਮਿਲਣਾ ਤੇ ਔਰ ਮੇਰਾ ਵਿਆਹ ਵੀ ਪੂਰਾ ਰੀਤੀ ਰਿਵਾਜ ਨਾਲ ਵਿਆਹ ਕੀਤਾ ਗਿਆ ਹੈ ਮੇਰੇ ਮਾਂ ਬਾਪ ਨੇ ਮੈਨੂੰ ਜਿਹੜਾ ਮਾਂ ਪਿਓ ਕੋਲ ਕੁੱਚਾ ਦਿੱਤਾ ਗਿਆ ਉਹ ਸਭ ਕੁਛ ਦਿੱਤਾ ਨੇ ਔਰ ਦੇਣ ਵਾਲੇ ਵੀ ਨੇ ਔਰ ਮੇਰੀ ਸੱਸ ਮੈਨੂੰ ਮਿਹਣੇ ਤਾਨੇ ਦਿੰਦੀ ਰਹਿੰਦੀ ਹਮੇਸ਼ਾ ਦਾਜ ਬਾਰੇ ਤੇਰੇ ਮਾਂ ਬਾਪ ਨੇ ਉਹ ਨਹੀਂ ਦਿੱਤਾ ਉਹ ਨਹੀਂ ਦਿੱਤਾ ਘਰ 'ਚ ਕੋਈ ਮੇਰੇ ਰਿਸ਼ਤੇਦਾਰ ਆਉਂਦੇ ਸੀ ਲੜਾਈ ਝਗੜਾ ਕਰਕੇ ਘਰੋਂ ਕੱਢ ਦਿੰਦੇ ਸੀ ਤੇ ਮੈਂ ਰੋਂਦੀ ਰਹਿੰਦੀ ਸੀ ਤੇ ਮੈਨੂੰ ਕਿਤੇ ਜਾਣ ਵੀ ਨਹੀਂ ਦਿੰਦੇ ਸੀ ਕਿਸੇ ਰਿਸ਼ਤੇਦਾਰ ਪਾਏ ਕਿਸੇ ਆਂਢ ਗੁਆਂਢ ਨੂੰ ਵੀ ਨਹੀਂ ਮਿਲਣ ਦਿੰਦੇ ਸੀ ਸਿਰਫ ਅੰਦਰ ਹੀ ਅੰਦਰ ਕੰਮ ਕਰਨਾ ਹੈ ਬੰਦੀ ਬਣਾ ਕੇ ਰੱਖਿਆ ਹੋਇਆ ਸੀ ਅਗਰ ਕੁਛ ਮੈਂ ਮੰਗਦੀ ਸੀ ਤੇ ਮੈਨੂੰ ਅੱਗੋਂ ਘੁੱਟ ਪੈਣ ਲੱਗ ਜਾਂਦੀ ਸੀ ਕੋਈ ਵੀ ਜਵਾਬ ਦਿੰਦੀ ਸੀ ਤੇ ਮੈਨੂੰ ਚਪੇੜਾ ਮਾਰ ਲੈ ਪੈਂਦੇ ਸੀ ਕੰਨੀ ਕੁੱਟਣ ਲੱਗ ਜਾਂਦੇ ਸੀ ਲਿਗੜੇ ਨਾਲ ਤੈਨੂੰ ਅਸੀਂ ਐਂ ਕਰ ਦਿੰਦੇ ਦਬਾ ਦਿੰਦੇ ਸੀ ਡਰਾਉਂਦੇ ਸੀ ਧਮਕੀਆਂ ਦਿੰਦੇ ਸੀ ਤੇਰੇ ਭਰਾ ਨੂੰ ਨਹੀਂ ਛੱਡਣਾ ਤੇਰੇ ਭੈਣਾਂ ਭਰਾ ਨੂੰ ਕਿਸੇ ਨੂੰ ਨਹੀਂ ਅਸੀਂ ਛੱਡਣਾ ਸਾਡੇ ਕੋਲ ਤਾਂ ਗੁੰਡੇ ਨੇ ਮੇਰੇ ਨਾਨਕਿਆਂ ਦੇ ਤਾਂ ਗੁੰਡੇ ਸਾਡੇ ਤਾਂ ਬਹੁਤ ਜ਼ਿਆਦਾ ਚੱਲਦੀ ਏ ਇਸ ਡਰ ਕਾਰਨ ਮੈਂ ਅੰਦਰ ਆਪਣਾ ਦੁੱਖ ਕੁੱਟੀ ਰੱਖਾ ਮੈਂ ਕਿਹਨੂੰ ਦੱਸਾਂ ਆਪਦੇ ਦਿਮਾਗ ਤੇ ਟੈਨਸ਼ਨ ਬੋਝ ਪਾਈ ਗਈ ਆ ਵੀ ਮੇਰੇ ਹੱਲ ਕਿਵੇਂ ਨਿਕਲੇਗਾ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਹੋ ਰਿਹਾ ਹੈ ਅਤਿਆਚਾਰ ਹੋ ਰਿਹਾ ਹੈ ਹੁਣ ਮੈਂ ਖੈੜਾ ਲਾਚਾਰ ਹੋ ਚੁੱਕੀ ਹਾਂ ਤੇ ਫਿਰ ਮੈਂ ਕਿਸੇ ਦੇ ਬੰਦਗੀ ਤੇ ਜਾਂਦੀ ਸੀ ਕਿਤੇ ਉਸੇ ਕਿੜੀ ਨੂੰ ਸੁਨਿਆ ਕੱਲਾ ਏ ਭੈਣ ਦੇ ਆ ਘਰ ਉਹ ਭੈਣ ਨੂੰ ਫਿਰ ਮੰਮੀ ਡੈਡੀ ਨੂੰ ਫੋਨ ਕੀਤਾ ਉਹਨੇ ਕਿਹਾ ਤੁਸੀਂ ਨਾ ਮੇਰੀ ਛੋਟੀ ਭੈਣ ਨੂੰ ਲੈ ਜਾਓ ਉਹਦੇ ਤਾਂ ਬੁਰੀ ਹੀ ਹਾਲਤ ਏ ਫਿਰ ਮੇਰੇ ਮੰਮੀ ਡੈਡੀ ਆਏ ਮੇਰੀ ਹਾਲਤ ਵੇਖ ਕੇ ਵੀ ਇੰਨੀ ਡਾਉਣੇ ਤੁਰਨੋ ਵੀ ਮੁਸ਼ਕਲ ਹੋ ਜਾ ਰਹੀ ਏ ਤੇ ਕੁਛ ਦਿਨ ਕੱਢੇਗੀ ਫਿਰ ਮੇਰੇ ਮੰਮੀ ਡੈਡੀ ਵੀ ਕਿਹਾ ਅਸੀਂ ਕੁਝ ਦਿਨ ਆਪਦੀ ਕੁੜੀ ਨੂੰ ਆਪਦੇ ਘਰ ਲੈ ਕੇ ਲਿਜਾਣਾ ਚਾਹੁੰਦੇ ਹਾਂ ਵੀ ਅਸੀਂ ਖੁਦ ਇਲਾਜ ਕਰਵਾਉਂਦੇ ਹਾਂ ਵੀ ਇੰਨੀ ਪ੍ਰੋਬਲਮ ਨੂੰ ਕਿੱਥੋਂ ਵੜ ਗਈ ਏ ਤੇ ਇਹ ਮੇਰੇ ਜੋ ਮੇਰਾ ਪਤੀ ਕਰਦਾ ਸੀ ਇਸੇ ਗੱਲ ਬਾਰੇ ਮੇਰੇ ਮਾਂ ਬਾਪ ਨੂੰ ਕੁਛ ਨਹੀਂ ਪਤਾ ਸੀ ਨਾ ਹੀ ਮੈਂ ਦੱਸਦੀ ਸੀ ਇਹਨਾਂ ਦੇ ਡਰ ਬਾਰੇ ਮੈਨੂੰ ਧਮਕੀਆਂ ਦਿੰਦੇ ਸੀ ਤੇ ਮੇਰੇ ਮਾਂ ਬਾਪ ਮੇਰਾ ਇਸ ਟਾਈਮ ਹੁਣ ਮੇਰਾ ਇਲਾਜ ਕਰਵਾ ਰਹੇ ਨੇ ਤੇ ਚੱਲ ਵੀ ਰਿਹਾ ਹੈ ਸਿੰਬਲ ਆਊਟ ਹੋਸਪਿਟਲ ਵਿੱਚ ਦਾਖਲ ਵੀ ਕੀਤੀ ਰੱਖਾ ਨੇ ਉਹਨਾਂ ਕਿਹਾ ਤੁਸੀਂ ਹੋਰ ਵੀ ਕਿਤੇ ਦਿਖਾ ਲਓ ਹੁਣ ਪ੍ਰਾਈਵੇਟ ਹਾਂ ਉਹਨਾਂ ਜਵਾਬ ਦੇ ਦਿੱਤਾ ਹੈ ਤੁਸੀਂ ਹੋਰ ਕਿਤੇ ਦਿਖਾ ਲਓ ਹੁਣ ਮੇਰੇ ਅੰਦਰੋਂ ਲੈਟਰਿੰਗ ਰਾਹੀਂ ਬਲੱਡ ਤੇ ਰੇਸ਼ਾ ਚੱਲੀ ਜਾ ਰਿਹਾ ਹੈ
ਮੇਰੀ ਕਾਰਵਾਈ ਇਹ ਕਿ ਮੈਂ ਉਹ ਦੋਸ਼ੀ ਮੇਰੇ ਪਤੀ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਯਾਨੀ ਕਿ ਕਿਸੇ ਹੋਰ ਔਰਤ ਨਾਲ ਇਸ ਤਰ੍ਹਾਂ ਨਾ ਹੋਵੇ। ਉਹਨੇ ਇਸ ਕਰਕੇ ਫਾਇਦਾ ਮੇਰਾ ਉਠਾਇਆ ਕਿ ਮੇਰੀ ਪਤਨੀ ਇਹਦੇ ਚ ਕੋਈ ਕੁਛ ਕਰ ਹੀ ਨਹੀਂ ਸਕਦਾ। ਮੈਨੂੰ ਇਹ ਵੀ ਧਮਕੀ ਦਿੰਦਾ ਸੀ ਕੋਈ ਕਹੇਗਾ ਤਾਂ ਤੇਰਾ ਪਤੀ ਇਸ ਤਰ੍ਹਾਂ ਨਹੀਂ ਕਰ ਸਕਦਾ, ਕਿਸੇ ਨੂੰ ਵਿਸ਼ਵਾਸ ਵੀ ਨਹੀਂ ਹੋਣਾ, ਤੂੰ ਝੂਠੀ ਹੋ ਜਾਵੇਂ ਦੀ। ਹਾਂ ਤੇ ਫਿਰ ਕਹਿੰਦਾ ਮੈਂ ਹੋਰ ਬੁੜੀਆਂ ਲੈ ਲਵਾਂਗਾ, ਤੂੰ ਕੀ ਕਰ ਲਵੇਂਗੀ, ਮੈਨੂੰ ਤੇਰੇ ਨਾਲ ਇੰਨੀ ਨਫ਼ਰਤ ਹੋ ਗਈ ਮੈਂ ਤੈਨੂੰ ਵੇਖਣਾ ਵੀ ਨਹੀਂ ਚਾਹੁੰਦਾ। ਉਹਦੇ ਹੁਣ ਸੰਬੰਧ ਕਿਸੇ ਹੋਰ ਔਰਤਾਂ ਨਾਲ ਨਹੀਂ ਜੋ ਮੈਨੂੰ ਨਹੀਂ ਰੱਖਣਾ ਚਾਹੁੰਦਾ। ਕਾਰਵਾਈ ਜ਼ਰੂਰ ਹੋਣੀ ਚਾਹੀਦੀ। ਮੇਰੀ ਲੜਕੀ ਏ, ਬਹੁਤ ਪਿਆਰ ਸਤਾਰ ਨਾਲ ਅਸੀਂ ਸ਼ਾਦੀ ਕੀਤੀ ਏ, ਪਰ ਉਹਨਾਂ ਨਾਲ ਬਹੁਤ ਉਹਨਾਂ ਦੇ ਘਰ ਵੀ ਅੱਗੇ ਪਿੱਛੇ ਵੀ ਅਸੀਂ ਜਾ ਤੇ ਪਿੱਟੂ ਲੈ ਕੇ ਸਮਝਾਇਆ ਕਰ ਦਿੰਦੇ ਸੀ ਵੀ ਆਪਣੀ ਰਿਸ਼ਤੇਦਾਰੀ ਵਧਣੀ ਏ, ਪਰ ਉਹਨਾਂ ਕੋਈ ਅਸਰ ਨਹੀਂ ਪਾਇਆ। ਅਸੀਂ ਜਦੋਂ ਜਾਣਾ ਸਮਾਨ ਬੱਚਿਆਂ ਵਾਸਤੇ ਲੈ ਤੇ ਜਾਣਾ, ਰਾਜ਼ੀ ਖੁਸ਼ੀ ਤੇ ਕਰੂ ਜਾਣਾ, ਆਉਂਦੀ ਬਾਕੀ ਰੋਂਦਾ ਆਉਣਾ। ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ, ਫਿਰ ਵੀ ਉਹਦੇ ਪਿਓ ਨੂੰ ਸਮਝਾਉਣਾ ਵੀ ਆਖਣਾ ਵੀ ਤੂੰ ਹਾਂ ਆਪਣੀ ਰਿਸ਼ਤੇਦਾਰੀ ਵਧਣੀ, ਉਹਨਾਂ ਦੇ ਪਿਓ ਦੀ ਵੀ ਨਹੀਂ ਸੁਣਨੀ, ਉਹਨਾਂ ਦੀ ਕੁੜੀ ਮਾਂ ਤੇ ਦੀ ਭੈਣ ਸੀ ਮੁੰਡਾ, ਇੰਨਾ ਬਹੁਤ ਹਰ ਖਿਲਾਫ ਸਾਡੇ ਤੇ ਜਲਾਮ ਵੀ ਲਾਉਂਦੇ। ਅਸੀਂ ਤਾਂ ਮਿਹਨਤ ਕਰਤੇ, ਨੀਵੀਂ ਧੀ ਦਿੱਤੀ ਹੋਈ ਸੀ, ਉਹਨਾਂ ਦੀ ਚੋਰੀ 'ਚ ਪਾਈ ਹੋਈ ਸੀ, ਉਹਨਾਂ ਸਮ ਅਸੀਂ ਆਹ ਤੁਹਾਡੀ ਧੀ ਹੈ, ਸਾਡੀ ਧੀ ਇਸ ਟਾਈਮ ਨਹੀਂ ਆਏ, ਤੁਸੀਂ ਆਪਦੀ ਧੀ ਬਣਾ ਤੇ ਰੱਖੋ ਅਤੇ ਸਾਨੂੰ ਆਏਗਾ ਇਹਨੂੰ ਰਵਾਤ ਨਾ ਕਰ ਲਓ। ਬਹੁਤ ਇੰਨਾ ਲਾਤ ਮਾੜੇ ਕੀਤੇ ਨੇ। ਹੁਣ ਅਸੀਂ ਆਦੀ ਹੁਣ ਅਸੀਂ ਲੈ ਆਉਂਦੀ ਬਹੁਤ ਬਾਹਰ ਚੁੱਕਤੇ ਅਤੇ ਹੁਣ ਅਸੀਂ ਆਉਂਦਾ ਇਲਾਜ ਕਰਾ ਰਹੇ ਹਾਂ। ਦੋ ਚਾਰ ਦਿਨ ਪਹਿਲਾਂ ਵੀ ਹਸਪਤਾਲ ਸਰਕਾਰੀ 'ਚ ਦਾਖਲ ਰੱਖੀ, ਫਿਰ ਅਸੀਂ ਲੈ ਕੇ ਦਾਖਲ ਰੱਖੀ, ਰਾਤ ਨੂੰ ਬਣ ਜਾਣੀ ਰਾਤ ਨੂੰ ਲੈ ਤੇ ਜਾਣਾ, ਦਿਨ ਬਣ ਜਾਣਾ ਦਿਨ ਲੈ ਤੇ ਜਾਣਾ। ਫਿਰ ਉਹਨਾਂ ਨੇ ਸਾਨੂੰ ਡਾਕਟਰਾਂ ਨੇ ਸਮਝਾਇਆ ਵੀ ਤੁਸੀਂ ਸਾਡੇ ਕੋਲ ਇੰਨਾ ਇਲਾਜ ਨਹੀਂ ਹੋ ਸਕਦਾ, ਅਸੀਂ ਤੇ ਇੱਕ ਵਾਰੀ ਵੇਖਣਾ ਹੁੰਦਾ, ਤੁਸੀਂ ਪ੍ਰਾਈਵੇਟ ਇਲਾਜ ਕਰਾ ਚੁੱਕੋ। ਸਾਡੀ ਮੰਗ ਹੈ ਵੀ ਇੰਨਾ ਕਿਹੜਾ ਕੁੜੀ ਦਾ ਲਾਤ ਮਾੜੇ ਕੀਤੇ ਨੇ, ਇਹਨਾਂ ਨੂੰ ਬਹੁਤ ਬਹੁਤ ਸਜ਼ਾ ਦਿੱਤੀ ਜਾਵੇ, ਅਗਾਂਹ ਪਿੱਛੇ ਇਹਨਾਂ ਦੇ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਵੇ ਵੀ ਅਗਾਂਹ ਹੋਰ ਕਿਸੇ ਨੂੰ ਨਾ ਕਾਰਨ ਹੋ ਜਾਵੇ। ਸਰ ਇੱਕ ਮਾਮਲਾ ਦਰਜ ਕੀਤਾ ਹੈ ਸਰ, 370 ਕੀ ਮਾਮਲਾ ਸਰ? ਇੱਕ ਲੜਕੀ ਵਿਆਹਤਾ ਲੜਕੀ ਆ ਤੇ ਉਹਦੇ ਬਿਆਨਾਂ ਉੱਤੇ ਪਰਚਾ ਦਰਜ ਹੋਇਆ ਵਾ ਵੀ ਮੇਰਾ ਪਤੀ ਜਿਹੜਾ ਵਾ ਮੇਰੇ ਨਾਲ ਅਨਨੈਚੁਰਲ ਆਪਣਾ ਸੈਕਸ ਕਮਿਟ ਕਰਦਾ ਰਿਹਾ, ਉਹਦੇ ਆਧਾਰ ਤੇ ਪਰਚਾ ਦਰਜ ਹੋਇਆ, ਜਿਹਦੀ ਅਗਲੀ ਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਗਈ। ਦੋਸ਼ੀ ਨੇ ਸਰ ਫੜ ਲਿਆ ਕਿ ਅਰੈਸਟ ਪਾਣੀ? ਨਹੀਂ, ਦੋਸ਼ੀ ਰੇਡ ਕੀਤੇ ਗਏ ਬਾਰ ਬਾਰ, ਦੋਸ਼ੀ ਅਜੇ ਮਿਲ ਨਹੀਂ ਰਿਹਾ, ਬਸ ਜਲਦੀ ਉਹਨੂੰ ਆਪਣਾ ਫੜ ਕੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਠੀਕ।